पिछले वीडियो ਦੇ ਵਿੱਚ ਅਸੀਂ 8ਵੀਂ ਪੌੜੀ ਦਾ ਪਹਿਲਾ ਸ਼ਲੋਕ ਜਿਹੜਾ ਹੈ ਉਹਦੀ ਵਿਚਾਰ ਕੀਤੀ ਸੀ। ਅੱਜ ਅਸੀਂ ਵਿਚਾਰ ਕਰਾਂਗੇ 8ਵੀਂ ਪੌੜੀ ਦੇ ਦੂਸਰੇ ਸ਼ਲੋਕ ਅਤੇ ਪੌੜੀ ਦੀ। ਸੋ ਇਸ ਸ਼ਲੋਕ ਦਾ ਜੋ ਟਾਈਟਲ ਸਕਰੀਨ ਤੇ ਆ ਰਿਹਾ ਹੈ ਮਹਿਲਾ ਪਹਿਲਾ ਤੋਂ ਭਾਵ that this ਸ਼ਲੋਕ is by the first ਨਾਨਕ। ਇਹ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੁਆਰਾ ਉਚਾਰਨ ਕੀਤਾ ਹੋਇਆ ਸ਼ਲੋਕ ਹੈ। तो पहली पंक्ति द फर्स्ट लाइन ऑफ द श्लोक इज लख नेकियां चंगियाइयां लख पुन्ना परवान। तो लख हो गया मैनीफोल्ड, लखा ही मतलब बहुत सारे। नेकियां ते चंगियाइयां पंजाबी का वर्ड असी सारे जानते हैं, कुछ चंगा करना, कुछ नेक करना, और वी से गुडनेस, टू डू समथिंग गुड, राइचस, भला करना। लख अगेन लखा ही, पुन्ना परवान, पुन्न हो गए चंगे कर्म करने, वर्च्यूज जो परवान ने, अप्रूव्ड ने, विच आर अप्रूव्ड बाय द सोसाइटी और आवर नॉर्म्स कि आ काम चंगे ने, आ भले ने, दान पुन्न करना, पूजा पाठ करना, अनेक तरह ਦੀਆਂ ਚੰਗਿਆਈਆਂ ਜਿਹੜੀਆਂ ਨੇ, ਲੱਖਾਂ ਹੀ ऐसे साडे विचार ने। सी हियर many have the opinion to gain worldly approval through outer virtuous acts of kindness and goodness। तो ਲੱਖਾਂ ਹੀ ਇਹੋ ਜਿਹੇ ਵਿਚਾਰ ਰੱਖਦੇ ਨੇ ਕਿ ਨੇਕੀਆਂ ਕਰਨੀਆਂ, ਚੰਗਿਆਈਆਂ ਕਰਨੀਆਂ ਜਾਂ ਦਾਨ ਪੁੰਨ ਕਰਨਾ ਇਹੀ ਭਗਤੀ ਹੈ। ਤੋ ਇਸ ਸ਼ਲੋਕ ਵਿੱਚ ਗੁਰੂ ਨਾਨਕ ਸਾਹਿਬ ਇਜ਼ ਟਾਕਿੰਗ ਅਬਾਊਟ all those things which we do outwardly, ਜੋ ਅਸੀਂ ਬਾਹਰੋਂ ਕਰਦੇ ਹਾਂ, ਕਿ ਸਮਾਜ ਵਿੱਚ ਸਾਨੂੰ ਇੱਕ ਪ੍ਰਵਾਨਤਾ ਮਿਲ ਜਾਵੇ, ਇੱਕ ਪ੍ਰਵਾਨਗੀ ਮਿਲ ਜਾਵੇ ਕਿ ਅਸੀਂ ਚੰਗੇ ਹਾਂ, ਅਸੀਂ ਭਗਤ ਹਾਂ, we are good people when we do all sort of these things। So Guru Nanak is talking about all those things in this shlok, and then he gives his own idea। ਫਿਰ ਉਹ ਅਖੀਰ ਵਿੱਚ ਆਪਣੀ ਗੱਲ ਗੁਰੂ ਨਾਨਕ ਸਾਹਿਬ ਰੱਖਦੇ ਨੇ ਕਿ ਮੈਂ ਕੀ ਮੰਨਦਾ ਕਿ ਸਿਰਫ ਬਾਹਰੋਂ ਨੇਕੀਆਂ ਚੰਗਿਆਈਆਂ ਕਰਨਾ, ਬਾਹਰੋਂ ਦਾਨ ਪੁੰਨ ਕਰਨਾ, ਕਿ ਇਹੀ ਪ੍ਰਵਾਨ ਹੋਣਾ ਹੈ, ਕਿ ਇਹਦੇ ਨਾਲ ਹੀ ਪ੍ਰਮਾਤਮਾ ਦੀ ਪ੍ਰਾਪਤੀ ਹੈ। ਅਗਲੀ ਤੱਕ ਸਤਿਗੁਰੂ ਫਰਮਾਨ ਕਰਦੇ, ਲੱਖ ਤਪ ਉੱਪਰ ਤੀਰਥਾਂ ਸਹਿਜ ਜੋਗ ਬੇਬਾਨ। ਫਿਰ ਬਹੁਤ ਸਾਰਿਆਂ ਦਾ ਇਹ ਵੀ ਮੰਨਣਾ ਹੈ, ਤਪ ਹੋ ਗਏ ਤਪੱਸਿਆ ਕਰਨੀ, ਖੁਦ ਨੂੰ ਕਸ਼ਟ ਦੇਣਾ, ਪਿਨੈਂਸ, ਟੂ ਅੰਡਰਟੇਕ ਆਲ ਦੋਜ਼ ਡਿਫਿਕਲਟ ਟਾਸਕਸ। ਤੋ ਧਰਮ ਦੇ ਵਿੱਚ ਤਪ ਮੰਨੇ ਗਏ ਜਿੱਥੇ ਤੁਸੀਂ ਆਪਣੇ ਆਪ ਨੂੰ ਤਪਾਉਣਾ ਇਨ ਦਾ ਸੈਂਸ ਕਿ ਆਪਣੇ ਆਪ ਨੂੰ ਦੁੱਖ ਵਿੱਚ ਪਾ ਕੇ ਕੁਝ ਟੈਸਟ ਦੇਣੇ। ਉਹ ਬਰਫ਼ ਦੇ ਉੱਤੇ ਲੰਮੇ ਪੈ ਕੇ ਭਗਤੀ ਕਰਨੀ, ਪੁੱਠੇ ਲਮਕ ਕੇ ਭਗਤੀ ਕਰਨੀ, ਅੱਗ ਦੇ ਵਿੱਚ ਭਗਤੀ ਕਰਨੀ, ਗਰਮੀਆਂ ਦੇ ਵਿੱਚ ਬਹਿ ਕੇ। ਸੋ ਇਹਨੂੰ ਕਹਿੰਦੇ ਤਪ। ਵੈਨ ਯੂ ਮੇਕ ਯੋਰ ਸੈਲਫ ਅਨਕੰਫਰਟੇਬਲ, ਜਦੋਂ ਤੁਸੀਂ ਕੰਫਰਟੇਬਲ ਵੀ ਨਹੀਂ ਹੋ ਅਤੇ ਆਪਣੇ ਆਪ ਨੂੰ ਦੁਖੀ ਕਰਕੇ, ਆਪਣੇ ਆਪ ਨੂੰ ਇਹੋ ਜਿਹੀ ਅਵਸਥਾ 'ਚ ਰੱਖ ਕੇ, ਅਤੇ ਉੱਥੇ ਆਪਣੇ ਆਪ ਨੂੰ ਸਹਿਣ ਸ਼ਕਤੀ ਵਧਾਉਣੀ ਕਿ ਹਾਂ ਇਹ ਤਪੱਸਿਆ ਹੈ। ਤਾਂ ਕਈਆਂ ਨੂੰ ਲੱਗਦਾ ਤਪੱਸਿਆ, ਕਈਆਂ ਨੂੰ ਲੱਗਦਾ ਹੈ ਕਿ ਤੀਰਥਾਂ ਉੱਤੇ ਜਾਣਾ, ਉੱਥੇ ਪਿਲਗ੍ਰਿਮੇਜਸ 'ਤੇ ਜਾ ਕੇ ਨਹਾਉਣਾ, ਸਹਿਜ ਜੋਗ, ਅਤੇ ਕੋਈ ਕਹਿੰਦਾ ਕਿ ਸਹਿਜਤਾ ਦੇ ਨਾਲ ਯੋਗ ਜਿਹੜਾ ਹੈਗਾ ਆ, ਯੋਗੀ ਬਣ ਜਾਣਾ। ਤੇ ਬੇਬਾਨ ਹੋ ਗਿਆ, ਬੀਆਬਾਨ, ਜੰਗਲਸ ਐਂਡ ਵਾਈਲਡਰਨੈਸ, ਐਂਡ ਯੂ ਸਿਟ ਓਵਰ ਦੇਅਰ ਐਂਡ ਯੂ ਪ੍ਰੈਕਟਿਸ ਯੋਗਾ ਔਰ ਯੂ ਅੰਡਰਟੇਕ ਦੋਜ਼ ਪਿਨੈਂਸਿਸ, ਤਪੱਸਿਆ ਆਪਣੇ ਕਰਨੀ, ਅਤੇ ਖਰੇ ਇਹਦੇ ਨਾਲ ਪ੍ਰਵਾਨਗੀ ਮਿਲ ਜਾਂਦੀ। ਮੈਨੀ ਪ੍ਰੀਫਰ ਟੂ ਅੰਡਰਟੇਕ ਪਿਨੈਂਸਿਸ ਐਟ ਪਿਲਗ੍ਰਿਮੇਜਸ ਐਂਡ ਅਦਰਸ ਦੇ ਪ੍ਰੈਕਟਿਸ ਯੋਗਾ ਇਨ ਵਾਈਲਡਰਨੈਸ ਔਰ ਫੋਰੈਸਟਸ। ਕਿਸੇ ਨੂੰ ਲੱਗਦਾ ਕਿ ਜੰਗਲਾਂ ਵਿੱਚ ਜਾ ਕੇ ਤਪੱਸਿਆ ਕੀਤੀ ਜਾਵੇ, ਕਿਸੇ ਤੀਰਥ 'ਤੇ ਜਾ ਕੇ ਨਹਾਇਆ ਜਾਵੇ। ਕੋਈ ਕਹਿੰਦਾ 40 ਦਿਨ ਪਾਣੀ 'ਚ ਖੜੇ ਹੋ ਜਾਓ, 40 days ਯੂ ਹੈਵ ਟੂ ਸਟੈਂਡ ਔਨ one leg ਇਨ ਫਲੋਇੰਗ ਵਾਟਰਸ ਇਨ ਵਿੰਟਰ ਡੇਜ਼। ਸੋ ਇਹ ਸਭ ਕੁਛ ਤਪੱਸਿਆ 'ਚ ਆਉਂਦਾ ਹੈ। ਠੰਡੇ ਪਾਣੀ ਨਾਲ ਨਹਾ ਕੇ ਸਰਦੀਆਂ ਵਿੱਚ ਇਨ ਵਿੰਟਰ ਡੇਜ਼ ਯੂ ਹੈਵ ਟੂ ਵਾਸ਼ ਯੋਰ ਬੋਡੀ ਵਿਦ ਕੋਲਡ, ਆਈਸ ਕੋਲਡ ਵਾਟਰ, ਐਂਡ ਦੈਨ you will get that peace within, or you'll get that approval of that God or creator। ਫਿਰ ਤੁਹਾਨੂੰ ਰੱਬ ਦੀ ਕਿਰਪਾ ਮਿਲ ਜਾਂਦੀ ਹੈ ਠੰਡ ਦੇ ਵਿੱਚ, ਠੰਡੇ ਪਾਣੀ 'ਚ ਖੜੇ ਹੋ ਕੇ, ਜਾਂ ਗਰਮੀਆਂ ਦੇ ਵਿੱਚ ਆਪਣੇ ਆਲੇ ਦੁਆਲੇ ਅੱਗ ਬਾਲ ਕੇ। ਸੋ ਇਹ ਸਭ ਤਪ ਨੇ। ਯੂ ਮਸਟ ਹੈਵ ਸੀਨ ਪੀਪਲ ਦੇ ਵਾਕ ਟੂ ਪਿਲਗ੍ਰਿਮੇਜਸ, ਕਿ ਅਸੀਂ ਬਾਸੀਆ ਕਾਰ ਜਾਂ ਹੋਰ ਕਿਸੇ ਤਰੀਕੇ ਨਾਲ ਨਹੀਂ ਜਾਣਾ। ਵੀ ਵਿਲ ਗੋ ਔਨ ਫੁੱਟ, ਅਸੀਂ ਪੈਦਲ ਜਾਵਾਂਗੇ ਕਿਸੇ ਤੀਰਥ 'ਤੇ, ਅਤੇ ਉਹਦੇ ਨਾਲ ਰੱਬ ਖੁਸ਼ ਹੋ ਜਾਏਗਾ। ਇਹ ਤਪੱਸਿਆ ਹੁੰਦੀ ਹੈ ਸਾਰੀ। ਇੰਨੇ ਘੰਟੇ ਇਹ ਕਰਨਾ ਆ, ਇੰਨੇ ਘੰਟੇ ਇਹ ਵਾਲਾ ਪਾਠ ਕਰਨਾ, ਇੰਨੀ ਵਾਰ ਨਹਾਉਣਾ ਆ। ਸੋ ਆਲ ਦੀਜ਼ ਇਜ਼ ਇਹ ਸਭ ਕੁਛ ਤਪੱਸਿਆ ਦੇ ਉਸ ਸਰਕਲ ਦੇ ਵਿੱਚ ਆਉਂਦਾ। ਤਾਂ ਕਈਆਂ ਨੂੰ ਲੱਗਦਾ ਕਿ ਤੀਰਥਾਂ 'ਤੇ ਜਾਣਾ, ਤਪੱਸਿਆ ਕਰਨੀ, ਜਾਂ ਯੋਗ ਧਾਰਨ ਕਰ ਲੈਣਾ ਔਰ ਬੀਆਬਾਨ ਜੰਗਲਾਂ ਵਿੱਚ ਰਹਿਣ ਲੱਗ ਜਾਣਾ, ਇਹਦੇ ਨਾਲ ਰੱਬ ਦੀ ਖੁਸ਼ੀ ਮਿਲ ਜਾਂਦੀ, ਅਪਰੂਵਲ ਮਿਲ ਜਾਂਦਾ ਹੈ। ਅਗਲੀ ਪੰਕਤੀ ਦੇਖੋ, ਲੱਖ ਸੂਰਤਣ ਸੰਗਰਾਮ ਰਣ ਮੈਂ ਛੁੱਟੇ ਪ੍ਰਾਣ। ਫਿਰ ਜਿਹੜੇ ਲੋਕ ਵਾਰੀਅਰਸ ਹੁੰਦੇ ਸੀ, ਜਿਹੜੇ ਲੋਕ
ਜੰਗ ਵਿੱਚ ਜੂਝਣ ਵਾਲੇ ਸੀ, ਜਿਹੜੇ ਬਹਾਦਰ ਆਪਣੇ ਆਪ ਨੂੰ ਕਹਾਉਂਦੇ ਸੀ, ਸੂਰਮੇ, ਲੱਖ ਸੂਰਤਣ ਸੰਗਰਾਮ, ਦ ਬਰੇਵ ਵਨਸ, ਦ ਵਾਰੀਅਰਸ, ਉਹ ਕਹਿੰਦੇ ਸੀ ਸੰਗਰਾਮ ਹੋ ਗਿਆ ਜੰਗ ਦਾ ਮੈਦਾਨ, ਵਾਰ, ਲੜਾਈ, ਤੇ ਉੱਥੇ ਰਣ ਵਿੱਚ, ਉਸ ਲੜਾਈ ਦੇ ਵਿੱਚ ਸਾਡੇ ਪ੍ਰਾਣ ਚਲੇ ਜਾਣ, ਆਈ ਸ਼ੈਲ ਲੇ ਮਾਈ ਲਾਈਫ ਡਾਊਨ ਇਨ ਵਾਰ ਔਰ ਬੈਟਲ ਗਰਾਊਂਡ, ਦੈਟਸ ਅਪਰੂਵਲ, ਉਹੀ ਅਪਰੂਵਲ ਹੈ, ਉਹੀ ਰੱਬ ਦੀ ਭਗਤੀ ਹੈ। ਤਾਂ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਕਿ ਉਹਨੂੰ ਇਹ ਲੱਗ ਰਿਹਾ ਕਿ ਖਰੇ ਇਸੇ 'ਚ ਹੀ ਪ੍ਰਮਾਤਮਾ ਦੀ ਖੁਸ਼ੀ ਹੈ। ਮੈਨੀ ਬਿਲੀਵ ਦ ਬੈਸਟ ਅਪਰੂਵਲ ਇਜ਼ ਬਾਈ ਲੇਇੰਗ ਡਾਊਨ ਵਨਸ ਲਾਈਫ, ਫਾਈਟਿੰਗ ਬਰੇਵਲੀ ਇਨ ਬੈਟਲ ਫੀਲਡ। ਅੱਜ ਵੀ ਸਾਡੇ ਨਾਲ ਐਸਾ ਹੁੰਦਾ ਹੈ। ਅਗਲੀ ਪੰਕਤੀ ਦੇਖੋ, ਲੱਖ ਸੁਰਤੀ, ਲੱਖ ਗਿਆਨ ਧਿਆਨ, ਪੜ੍ਹੀ ਹੈ ਪਾਠ ਪੁਰਾਣ। ਫਿਰ ਕਈਆਂ ਨੂੰ ਇਹ ਲੱਗਦਾ ਕਿ ਭਗਤੀ ਇਹ ਹੈ। ਸੁਰਤੀ ਹੋ ਗਿਆ ਮੈਡੀਟੇਸ਼ਨ, ਸੁਰਤ ਲਗਾ ਕੇ ਬੈਠੇ ਆ, ਧਿਆਨ, ਗਿਆਨ ਧਿਆਨ, ਸਟੱਡੀ ਵਿਜ਼ਡਮ, ਗਿਆਨ ਵੱਲ ਧਿਆਨ ਕਰਨਾ, ਤੇ ਪੜ੍ਹੀ ਹੈ ਪਾਠ ਪੁਰਾਣ, ਜਿਹੜੇ ਪੁਰਾਣ ਨੇ, ਧਾਰਮਿਕ ਗ੍ਰੰਥ ਨੇ, ਉਹਨਾਂ ਨੂੰ ਪੜ੍ਹਨਾ, ਰੀਡਿੰਗ ਫਰਮ ਆਲ ਦੋਜ਼ ਹੋਲੀ ਸਕ੍ਰਿਪਚਰਸ। ਸੋ ਮੈਨੀ ਫੀਲ ਮੈਡੀਟੇਸ਼ਨ ਇਜ਼ ਕੀ। ਕਈਆਂ ਨੂੰ ਲੱਗਦਾ ਸੁਰਤ ਲਗਾ ਕੇ ਉਹ ਮੈਡੀਟੇਸ਼ਨ ਕਰਨਾ ਉਹ ਅਸਲੀ ਰਾਹ ਹੈਗਾ ਆ ਪ੍ਰਵਾਨਗੀ ਦਾ। ਅਦਰਸ ਬਿਲੀਵ ਇਨ ਗੇਨਿੰਗ ਵਿਜ਼ਡਮ, ਤੇ ਕਿਸੇ ਨੂੰ ਲੱਗਦਾ ਕਿ ਗਿਆਨ ਵੱਲ ਧਿਆਨ ਕਰਨਾ ਜਾਂ ਬਹੁਤ ਸਾਰੇ ਗ੍ਰੰਥਾਂ ਨੂੰ ਪੜ੍ਹਨਾ ਇਹ ਚਾਬੀ ਹੈ ਉਸ ਰਾਹ ਦੀ, ਇਹ ਉਸ ਰਾਹ ਦਾ ਅਸਲ ਤੱਤ ਹੈਗਾ ਆ ਕਿ ਇਸ ਤਰ੍ਹਾਂ ਹੋਏਗਾ। ਸੋ ਅਦਰਸ ਬਿਲੀਵ ਇਨ ਗੇਨਿੰਗ ਵਿਜ਼ਡਮ ਬਾਈ ਰੀਡਿੰਗ ਲੈਸਨਸ ਫਰੋਮ ਸਕ੍ਰਿਪਚਰਸ, ਪੜ੍ਹੀਏ ਪਾਠ ਪੁਰਾਣ। ਤੋ ਇੱਕ ਉਹ ਨੇ ਜਿਹੜੇ ਕਹਿੰਦੇ ਨੇ ਕਿ ਨੇਕੀਆਂ ਚੰਗਿਆਈਆਂ ਤੇ ਦਾਨ ਪੁੰਨ ਕਰਨਾ, ਇੱਕ ਉਹ ਨੇ ਕਿ ਜੰਗਲਾਂ 'ਚ ਜਾਂ ਤੀਰਥਾਂ 'ਤੇ ਜਾ ਕੇ ਯੋਗ ਸਾਧਨੇ ਜਾਂ ਤਪੱਸਿਆ ਕਰਨੀ, ਫਿਰ ਇੱਕ ਉਹ ਨੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਬੈਟਲ ਗਰਾਊਂਡ ਜਾਂ ਜੰਗ ਦੇ ਮੈਦਾਨ ਵਿੱਚ ਜਾ ਕੇ ਸ਼ਹੀਦ ਹੋ ਜਾਣਾ, ਫਿਰ ਕਈਆਂ ਨੂੰ ਲੱਗਦਾ ਕਿ ਮੈਡੀਟੇਸ਼ਨ ਕਰਨਾ ਔਰ ਰੀਡਿੰਗ ਦੋ ਸਕ੍ਰਿਪਚਰਸ ਐਂਡ ਗੈਟਿੰਗ ਦੈਟ ਨੌਲੇਜ ਆਊਟ ਆਫ ਦੈਮ, ਕਿ ਖਰੇ ਇਹੀ ਭਗਤੀ ਹੈ। ਸੋ these all are our opinions that we feel through outer acts of kindness and compassion, through outer acts of reading scriptures or gaining some knowledge from the scriptures, or dying in the battlefield, or going for the pilgrimages, or sitting for meditation is enough. कि यही सब कुछ है. And that's why in these outer acts, most of us, we are indulged in these outer acts and we seldom go inside our own self. ਅਸੀਂ ਅੰਦਰ ਆਪਣੇ ਜਾ ਹੀ ਨਹੀਂ ਪਾਉਂਦੇ, ਜੋ ਪਿਛਲੇ ਸ਼ਲੋਕ 'ਚ ਵੀ ਅਸੀਂ ਸੁਣਿਆ ਸੀ। ਸੋ ਗੁਰੂ ਨਾਨਕ ਸਾਹਿਬ ਅੱਗੇ ਫਰਮਾਨ ਕਰਦੇ ਹਨ, ਹੀ ਇਜ਼ ਓਪਨਿੰਗ what's his own idea. ਗੁਰੂ ਨਾਨਕ ਸਾਹਿਬ ਇਸ ਸ਼ਲੋਕ 'ਚ ਕਹਿਣਾ ਕੀ ਚਾਹੁੰਦੇ ਨੇ, ਉਹ ਅਗਲੀਆਂ ਪੰਕਤੀਆਂ ਚਾਹੁੰਦਾ। ਆਪਾਂ ਅੱਗੇ ਵੱਧਦੇ ਹਾਂ। ਦੇਖੋ, ਜਿਨ ਕਰਤਾ ਕਰਨਾ ਕੀਆ, ਲਿਖਿਆ ਆਵਣ ਜਾਣ। ਹੁਣ ਇੱਥੇ ਕਰਤਾ ਪਰਮਾਤਮਾ ਨੂੰ ਨਹੀਂ ਕਿਹਾ। ਜਿਨ ਕਰਤਾ ਹੋ ਗਿਆ ਕਰਨ ਵਾਲਾ, ਡੂਅਰ, ਪਰਫਾਰਮਰ। All those things which were mentioned in the previous 4 lines, a person who is undertaking the acts of all that charity and goodness and compassion from outwardly, ਉਹ ਨੇਕੀਆਂ ਚੰਗਿਆਈਆਂ ਜਿਹੜੀਆਂ ਅਸੀਂ ਬਾਹਰ ਕਰ ਰਹੇ ਸੀ, ਤਾਂ ਮੈਂ ਕਰਤਾ ਹੋ ਕੇ ਉਹ ਕੰਮ ਕਰ ਰਿਹਾ ਸੀ, ਜਾਂ ਮੈਂ ਤੀਰਥਾਂ ਤੇ ਜਾ ਰਿਹਾ ਹਾਂ, ਜਾਂ ਮੈਂ ਵਰਤ ਰੱਖ ਰਿਹਾ, ਤਪੱਸਿਆ ਕਰ ਰਿਹਾ ਹਾਂ, ਨੇਮ ਰੱਖ ਰਿਹਾ ਹਾਂ, all those things। ਕਾਰਨ ਕੀ ਆ, ਜੋ ਅਸੀਂ ਕਰ ਰਹੇ ਹਾਂ ਇਹ ਵਾਲਾ ਕੰਮ, ਜਾਂ ਪੜ੍ਹੀਏ ਪਾਠ ਪੁਰਾਣ ਕਰ ਰਹੇ ਹਾਂ। ਕਰਤਾ ਜੋ ਮੈਂ ਕਰ ਰਿਹਾ ਹਾਂ, ਕਰਤਾ ਕਰਨ ਵਾਲਾ। ਤੋ ਜੋ ਵਿਅਕਤੀ ਇਹ ਸਭ ਕੁਝ ਕਰਦਾ ਹੈ, ਲਿਖਿਆ ਆਵਣ ਜਾਣ। ਲਿਖਿਆ ਮੀਨਸ ਉਹਨੇ ਆਪਣੀ ਡੈਸਟੀਨੀ ਵਿੱਚ ਲਿਖ ਲਿਆ ਆ, ਉਹਨੂੰ ਉਹੀ ਸਭ ਕੁਝ ਹੋ ਜਾਣਾ। ਆਵਣ ਜਾਣ ਇਜ਼ ਬਰਥ ਐਂਡ ਡੈਥ, ਆਉਣਾ ਜਾਣਾ। ਦੈਟ ਮੀਨਸ ਪਰਮਾਨੈਂਸ ਨਹੀਂ, ਪਰਮਾਨੈਂਸ ਹੋ ਗਈ ਸਟੈਬਿਲਿਟੀ ਨਹੀਂ ਰਹੀ। तो ਜਦੋਂ ਅਸੀਂ when we are too much engrossed in such outer activities only and we do not come towards the inner divine, we are not concerned about our inner growth। ਜਦੋਂ ਅਸੀਂ ਸਿਰਫ ਬਾਹਰ ਦੀਆਂ ਇਹਨਾਂ ਕਿਰਿਆਵਾਂ 'ਚ ਹੀ ਰਹਿ ਗਏ ਕਿ ਮੈਂ ਪੂਜਾ ਪਾਠ ਕਰ ਲਿਆ, ਮੈਂ ਗਿਆਨ ਧਿਆਨ ਸਿੱਖ ਲਿਆ, ਮੈਂ ਇਹ ਵਾਲਾ ਗ੍ਰੰਥ ਪੜ੍ਹ ਲਿਆ, or I have been going to this pilgrimage for these many years, or I'm doing this kind of tapasya or tap or penance, or I'm going this kind of religious acts or acts of charity ਕਿ ਮੈਂ ਇੱਧਰੋਂ ਦਾਨ ਪੁੰਨ ਕਰ ਰਿਹਾ ਹਾਂ। तो ਜਦੋਂ ਤੱਕ ਅਸੀਂ ਬਾਹਰਲੇ ਉਹ ਐਕਟਸ ਕਰ ਰਹੇ ਹਾਂ, what happens, ਗੁਰੂ ਨਾਨਕ ਸਾਹਿਬ says ਕਿ ਅੰਦਰਲੀ ਸਟੈਬਿਲਿਟੀ, ਅੰਦਰ ਪਰਮਾਨੈਂਸ ਨਹੀਂ ਆਉਂਦੀ, ਆਵਣ ਜਾਣ ਰਹਿੰਦਾ। ਕਦੀ ਬਹੁਤ ਖੁਸ਼ੀ ਮਿਲ ਜਾਂਦੀ ਹੈ ਕਿਉਂਕਿ ਅਸੀਂ ਉਹ ਐਕਟ ਕਰ ਰਹੇ ਹੈਗੇ ਹਾਂ, ਤੇ ਅੰਦਰ ਡਿਵੈਲਪਮੈਂਟ ਨਾ ਹੋਣ ਨਾਲ, ਅੰਦਰ ਇੰਪਰੂਵਮੈਂਟ ਨਾ ਹੋਣ ਨਾਲ, ਅੰਦਰ ਚੰਗਿਆਈ ਨਾ ਆਉਣ ਕਰਕੇ ਉਹ
ਜਿਹੜਾ ਬੈਲੈਂਸ ਨਹੀਂ ਬਣਦਾ, ਅੰਦਰ ਸ਼ਾਂਤੀ ਨਹੀਂ ਆਉਂਦੀ। ਤੁਸੀਂ ਕਈ ਵਾਰ ਦੇਖਿਆ ਕਈ ਲੋਕੀ ਦਾਨ ਪੁੰਨ ਤਾਂ ਬਹੁਤ ਕਰਦੇ, ਦੇ ਆਰ ਪੀਪਲ ਹੂ ਡੂ ਲੋਟ ਆਫ ਚੈਰਿਟੀ ਬਟ ਆਰ ਡਿਸਟਰਬਡ ਬਿਕੋਜ਼ ਦੇ ਹੈਵ ਸਮ ਐਕਸਪੈਕਟੇਸ਼ਨਸ। ਆਸਾ ਦੀ ਵਾਰ ਚਾਹੁੰਦਾ ਨਾ, ਦੇ ਦੇ ਮੰਗੈ ਸਹਿਸਾ ਗੁਣਾ ਸ਼ੋਭ ਕਰੇ ਸੰਸਾਰ। ਇਹ ਹੈਗਾ ਆਵਣ ਜਾਣ। ਦਿਸ ਇਜ਼ ਦੈਟ instability which remains within us because we are engrossed in outer acts to get outer approval only. We are not focused on our inner improvement, which is important to bring that stability within us in all those circumstances. ਜਦੋਂ ਅਸੀਂ ਆਪਣੇ ਅੰਦਰ ਵੱਲ ਕੰਮ ਕਰਾਂਗੇ, ਸਿਰਫ ਬਾਹਰ ਦੀਆਂ ਕਿਰਿਆਵਾਂ ਨਹੀਂ ਕਰਦੇ ਰਹਾਂਗੇ, ਚੰਗਿਆਈਆਂ ਦੀਆਂ ਤੇ ਪੜ੍ਹਾਈਆਂ ਦੀਆਂ ਤੇ ਪੂਜਾ ਪਾਠ ਦੀਆਂ, ਜਦੋਂ ਅਸੀਂ ਆਪਣੇ ਅੰਦਰ ਇੰਪਰੂਵਮੈਂਟ ਲੈ ਕੇ ਆਵਾਂਗੇ, ਅੰਦਰ ਭਗਤੀ ਹੋਏਗੀ, ਫਿਰ ਕੀ ਹੋਏਗਾ? ਇਨ ਆਲ ਦੋਜ਼ ਸਰਕਮਸਟੈਂਸਿਸ, ਬਾਹਰਲੇ ਸੁੱਖ ਦੁੱਖ ਚੰਗਾ ਬੁਰਾ ਕੁਝ ਵੀ ਹੋਵੇ, ਉਹਨਾਂ 'ਚ ਸਾਨੂੰ ਇੱਕ ਰਸ ਰਹਿਣਾ ਆ ਜਾਵੇਗਾ। ਨਹੀਂ ਤੇ ਲਿਖਿਆ ਆਵਣ ਜਾਣ। then we are destined that we will live unstable if we are only only thinking about those outer things, outer acts of goodness, outer acts of going to pilgrimages, outer acts of reading scriptures and all those things. So jin karta hai, see here, one who does all such acts for outer approval, ਜੋ ਤੱਕ ਅਸੀਂ ਸਿਰਫ ਬਾਹਰਲੀ ਅਪਰੂਵਲ ਵਾਸਤੇ, ਬਾਹਰਲੀ ਪ੍ਰਵਾਨਗੀ ਵਾਸਤੇ ਲੱਖ ਪੁੰਨਾ ਪ੍ਰਵਾਨ ਇਹੀ ਕਰਦੇ ਰਹਿੰਦੇ ਹਾਂ, ਦੈਨ ਵੀ ਆਰ ਡੈਸਟਿਨਡ ਟੂ ਲਿਵ ਇੰਬੈਲੈਂਸਡ। ਸਾਡੇ ਅੰਦਰ ਬੈਲੈਂਸ ਨਹੀਂ ਬਣ ਪਾਉਂਦਾ। ਕੋਈ ਚੰਗਾ ਕਹੇ ਤੇ ਸਾਨੂੰ ਖੁਸ਼ੀ ਮਿਲ ਜਾਂਦੀ ਹੈ, ਤੇ ਜਿੱਦਣ ਕੋਈ ਚੰਗਾ ਨਾ ਕਹੇ, ਇਫ ਨੋ ਵਨ ਪ੍ਰੇਜ਼ਸ ਅਸ, ਸ਼ਾਬਾਸ਼ੀ ਨਾ ਦੇਵੇ ਜਾਂ ਧੰਨਵਾਦ ਨਾ ਕਰੇ, ਸੋ ਵੀ ਫੀਲ ਬੈਡ। ਦੈਟਸ ਇੰਬੈਲੈਂਸ। ਕਿ ਭਗਤੀ ਤਾਂ ਕੀਤੀ ਪਰ ਸੁੱਖ ਨਹੀਂ ਆਏ, ਇਹ ਭਗਤੀ ਗਲਤ ਹੋ ਗਈ। ਸੋ ਨਾਓ ਦੈਟਸ ਇੰਬੈਲੈਂਸ, ਦੈਟਸ ਇਨਸਟੇਬਿਲਿਟੀ। ਅੰਦਰ ਫਿਰ ਸਟੇਬਲ ਨਹੀਂ ਹੋਇਆ। ਅਸਲ ਭਗਤੀ ਉਹ ਹੈ, ਰੀਅਲ ਡਿਵੋਸ਼ਨ, ਰੀਅਲ ਇੰਪਰੂਵਮੈਂਟ, ਰੀਅਲ ਸਪਿਰਿਚੁਅਲਿਟੀ ਇਜ਼ which brings you to a balanced life in all circumstances outside. ਬਾਹਰੋਂ ਕੁਛ ਵੀ ਹੋ ਰਿਹਾ ਆ, ਪਰ ਅੰਦਰ ਇੱਕ ਆਨੰਦ ਬਣਿਆ ਰਹੇ, ਉਹਦੇ ਵੱਲ ਗੁਰੂ ਸਾਹਿਬ ਸਾਨੂੰ ਲੈ ਕੇ ਜਾ ਰਹੇ। ਸੋ ਇੱਥੇ ਸਾਨੂੰ ਕਹਿੰਦੇ ਜਿਨ ਕਰਤਾ ਕਰਨਾ ਕੀ ਆ। ਜਿਹੜਾ ਬੰਦਾ ਇਹ ਸਾਰੇ ਕਾਰਨ, ਇਹ ਸਾਰੇ ਕਰਤੱਵ ਕਰਦਾ ਹੈ ਸਿਰਫ ਬਾਹਰੀ ਪ੍ਰਵਾਨਗੀ ਵਾਸਤੇ, till we are indulging all these acts just for outer approval, ਕਿ ਲੋਕ ਕਹਿਣ ਕਿ ਬੜਾ ਨੇਕ ਹੈ, ਬੜਾ ਚੰਗਾ ਹੈ, ਬੜਾ ਧਰਮੀ ਹੈ, ਬੜੇ ਗ੍ਰੰਥ ਪੜ੍ਹਦਾ, ਬੜਾ ਗਿਆਨ ਹੈ, ਬੜੀ ਮੈਡੀਟੇਸ਼ਨ, ਬੜੀ ਸੁਰਤੀ ਲਾ ਕੇ ਕੰਮ ਕਰਦਾ ਆ, ਉਦੋਂ ਤੱਕ ਲਿਖਿਆ ਆਵਣ ਜਾਣ। ਵੀ ਆਰ ਡੈਸਟਿਨ ਟੂ ਲਿਵ ਇੰਬੈਲੈਂਸਡ। ਸਾਡੀ ਕਿਸਮਤ ਫਿਰ ਇਹੀ ਹੈ ਕਿ ਅਸੀਂ ਇੰਬੈਲੈਂਸ ਰਹਾਂਗੇ, ਕਿਉਂਕਿ ਅਸੀਂ ਵੀ ਆਰ ਵਰਕਿੰਗ ਫॉर ਆਊਟਰ ਅਪਰੂਵਲ ਫਰੋਮ ਦ ਪੀਪਲ ਅਰਾਊਂਡ ਅਸ। ਅਸੀਂ ਬਾਹਰਲੇ ਲੋਕਾਂ ਦੇ ਅਪਰੂਵਲ ਤੇ ਜੀ ਰਹੇ ਹਾਂ, ਫਿਰ ਆਵਣ ਜਾਣ ਲੱਗਿਆ ਰਹਿੰਦਾ। ਅਗਲੀ ਪੰਕਤੀ ਸਤਿਗੁਰੂ ਫਰਮਾਨ ਕਰਦੇ, ਨਾਨਕ ਮਤੀ ਮਿਥਿਆ ਕਰਮ ਸੱਚਾ ਨੀਸ਼ਾਨ। So in this line, Guru Nanak Sahib concludes all what he is trying to say in this shlok. Mati ho gaya opinions, ਅਲੱਗ ਅਲੱਗ ਮਤ ਨੇ ਜਿਹੜੇ, our beliefs, ਅਸੀਂ ਕੀ ਮੰਨਦੇ ਹਾਂ। ਕੋਈ ਮੰਨਦਾ ਤੀਰਥਾਂ ਤੇ ਜਾਣਾ, ਕੋਈ ਕਹਿੰਦਾ ਬਾਹਰੋਂ ਨੇਕੀਆਂ ਚੰਗਿਆਈਆਂ ਕਰਨਾ, ਕੋਈ ਕਹਿੰਦਾ ਪੜ੍ਹੀਏ ਪਾਠ ਪੁਰਾਣ। ਇਹ ਸਾਰੇ ਮਤ ਨੇ, ਡਿਫਰੈਂਟ ਓਪੀਨੀਅਨਸ ਨੇ ਸਾਡੀਆਂ। ਮਿਥਿਆ, ਗੁਰੂ ਨਾਨਕ ਸਾਹਿਬ ਕਹਿੰਦੇ ਮਿਥਿਆ ਹੈ, ਝੂਠ ਹੈ, ਫਾਲਸ ਹੈ, ਇਲਿਊਸਿਵ, ਇਹ ਇੱਕ ਧੋਖਾ ਆ। ਕਰਮ ਸੱਚਾ ਨਿਸ਼ਾਨ, ਕਰਮ ਹੋ ਗਈ ਗ੍ਰੇਸ, ਮਿਹਰ। ਸੱਚਾ ਇਜ਼ ਦਾ ਇਟਰਨਲ ਵਨ, ਜਿਹੜਾ ਸਾਡਾ ਅੰਦਰ ਹੈ। ਨਿਸ਼ਾਨ ਆਈਡੈਂਟੀਫਿਕੇਸ਼ਨ ਔਰ ਰੀਅਲਾਈਜ਼ੇਸ਼ਨ। ਸੀ ਆਲ ਅਵਰ ਓਪੀਨੀਅਨਸ, ਜਿਹੜੀ ਅਸੀਂ ਪਿੱਛੇ ਸੁਣ ਆਏ ਹਾਂ, ਅਲੱਗ ਅਲੱਗ ਜਿਹੜੇ ਮਤ ਨੇ ਸਾਡੇ, ਕਿ ਲੱਖਾਂ ਲੋਕ ਇਹ ਮੰਨਦੇ ਨੇ ਕਿ ਲੱਖ ਨੇਕੀਆਂ ਚੰਗਿਆਈਆਂ ਕਰਨੀਆਂ ਚਾਹੀਦੀਆਂ, ਦਾਨ ਪੁੰਨ ਕਰਨਾ ਚਾਹੀਦਾ, ਲੱਖ ਤਪ ਉੱਪਰ ਤੀਰਥਾਂ, ਕੋਈ ਤੀਰਥਾਂ ਤੇ ਜਾ ਕੇ ਤਪੱਸਿਆ ਕਰਨੀ ਚਾਹੀਦੀ ਹੈ, ਸਹਿਜ ਯੋਗ ਬੇਬਾਨ, ਕੋਈ ਬੀਆਬਾਨ ਜੰਗਲਾਂ ਵਿੱਚ ਜਾ ਕੇ ਯੋਗ ਸਾਧਨਾ ਚਾਹੀਦਾ, ਕਿਤੇ ਜੰਗ ਵਿੱਚ ਇਨ ਵਾਰ ਆਈ ਸ਼ੁਡ ਫਾਈਟ ਬਰੇਵਲੀ ਐਂਡ ਲੇ ਡਾਊਨ ਮਾਈ ਲਾਈਫ, ਐਂਡ ਦੈਟ ਇਜ਼ ਅਗੇਨ ਅਪਰੂਵਲ ਫਰੋਮ ਦ ਪੀਪਲ। ਤੇ ਕੋਈ ਹੋਰ ਕਰ ਰਿਹਾ, ਕੋਈ ਪੜ੍ਹੀਏ ਪਾਠ ਪੁਰਾਣ ਵੱਲ ਲੱਗਾ, ਮੈਡੀਟੇਸ਼ਨ ਕਰ ਰਿਹਾ ਜਾਂ ਰੀਡਿੰਗ ਸਕ੍ਰਿਪਚਰਸ ਕਰ ਰਿਹਾ। ਆਲ ਦੀਜ਼ ਓਪੀਨੀਅਨਸ ਵਿਚ ਆਰ ਮੋਰ ਅਬਾਊਟ ਵੈਨਿਟੀ ਐਂਡ ਆਊਟਰ ਅਪਰੂਵਲ। ਇਹ ਜ਼ਿਆਦਾ ਇੱਕ ਤਰ੍ਹਾਂ ਦੀ ਵੈਨਿਟੀ ਹੈ ਕਿ ਲੋਕ ਦੇਖਣ ਕਿ ਹਾਂ ਇਹ ਭਲਾ ਹੈ, ਇਹ ਚੰਗਾ ਹੈ, ਨੇਕ ਹੈ, ਇਹ ਸੂਰਮਾ ਹੈ। ਸੋ ਮੋਸਟ ਆਫ ਅਵਰ ਆਊਟਰ ਐਕਟਸ ਆਰ ਫॉर ਆਊਟਰ ਅਪਰੂਵਲ, ਆਰ ਫਾਲਸ ਐਂਡ ਇਲਿਊਸਿਵ। ਇਹ ਇੱਕ ਤਰ੍ਹਾਂ ਦਾ ਭਰਮ ਹੈ, ਇੱਕ ਤਰ੍ਹਾਂ ਦਾ ਧੋਖਾ ਹੈ, ਮਿਥਿਆ ਹੈ। ਇਹ ਸੱਚਾਈ ਕੁਛ ਨਹੀਂ। ਪਰ ਸੱਚਾਈ ਕੀ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਦ ਟਰੂ ਗ੍ਰੇਸ, ਅਸਲੀ ਕਰਮ, ਅਸਲੀ ਮਿਹਰ ਪਤਾ ਕਿੱਥੇ ਹੈ? ਇਜ਼ ਇਨ ਆਈਡੈਂਟੀਫਾਈਂਗ, ਨਿਸ਼ਾਨ ਹੋ ਗਿਆ, ਨਿਸ਼ਾਨੀ ਲੱਭਣੀ,
ਲੱਭ ਲੈਣਾ ਕਿਸੇ ਦਾ ਨਿਸ਼ਾਨ, ਕਿਸੇ ਦੀ ਪਹਿਚਾਣ ਕਰ ਲੈਣੀ। The true grace is in identifying or realizing the eternal one within. It's not about outer acts. It's more about realization within. ਆਪਣੇ ਅੰਦਰ ਉਸ ਪ੍ਰਮਾਤਮਾ ਨੂੰ, ਉਸ ਦੀ ਸਮਝ ਲੈ ਆਣੀ, ਉਸ ਨੂੰ ਜਾਣ ਲੈਣਾ, that is true, ਜਿਹੜੀ ਚੀਜ਼ ਦੀ ਸਾਨੂੰ ਲੋੜ ਹੈ, that is real transformation, that is enlightenment. And it does not lie in outer acts. Outer acts are good. ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਆ, ਸਾਨੂੰ ਪੜ੍ਹਨਾ ਵੀ ਚਾਹੀਦਾ, ਸਾਨੂੰ ਮੈਡੀਟੇਟ ਵੀ ਕਰਨਾ ਚਾਹੀਦਾ, to analyze ourselves. But all these actions should not be directed towards outer approval from people. Rather, these acts should be directed towards inner transformation. तो मैं दान पुण्य ਤਾਂ ਕਰਾਂ, ਮੈਂ ਚੰਗਿਆਈ ਤਾਂ ਕਰਾਂ, ਮੈਂ ਪਾਠ ਤਾਂ ਪੜ੍ਹਾਂ, I should read scriptures, I should do all kind of good acts in compassion and goodness and kindness, but all those should be directed towards my inner transformation rather than just getting people's approval. Because till we act for the approval of the people around us, we will live imbalanced. But the real balance, stability within us, the real peace within us, it comes when we identify, when we realize the eternal Satnam within us. Next is the Pauri. This is the 8th Pauri of Asa Di Vaar. Pauri is a small stanza of the Vaar, and this is again by Guru Nanak Sahib. He says, Sacha Sahib ek tu, ਜਿਨ ਸੱਚੋ ਸੱਚ ਵਰਤਾਇਆ। ਸੱਚਾ ਜਿਹੜਾ ਸਦਾ ਹੈ, ਸਤਨਾਮ, ਇਟਰਨਲ ਵਨ, ਸਾਹਿਬ ਮਾਲਕ ਨੂੰ ਕਹਿੰਦੇ ਆ, ਮਾਸਟਰ, ਇੱਕ ਪ੍ਰਮਾਤਮਾ, ਵਰਤਾਇਆ ਜਿਹੜਾ ਵਰਤ ਰਿਹਾ ਹਰ ਪਾਸੇ, ਪਰਵੇਡ, ਫਿਲਸ ਇਨ, ਹਰ ਜਗ੍ਹਾ ਭਰਿਆ ਪਿਆ, ਹਰ ਜਗ੍ਹਾ ਪੂਰਨ ਹੈ। ਸੋ ਗੁਰੂ ਨਾਨਕ ਸਾਹਿਬ ਇੱਥੇ ਸਾਨੂੰ ਉਸ ਪ੍ਰਮਾਤਮਾ ਨਾਲ, ਉਹ ਜਿਹੜਾ ਕ੍ਰੀਏਟਰ, ਵਾਹਿਗੁਰੂ, ਅੱਲਾ, ਰਾਮ, ਖੁਦਾ, ਵਟ ਐਵਰ ਵੀ ਕਾਲ ਇਟ, ਓੰਕਾਰ, one who's within us, one who's everywhere at all times, ਉਹਨੂੰ ਸੰਬੋਧਨ ਕਰਕੇ ਸਾਨੂੰ ਇਹ ਕਹਿਣਾ ਸਿਖਾ ਰਹੇ ਨੇ ਕਿ ਯੂ ਆਰ ਦ ਇਟਰਨਲ ਵਨ, ਸੱਚਾ ਸਾਹਿਬ ਏਕ ਤੂੰ, ਲਾਰਡ ਸਾਹਿਬ ਤੂੰ ਮਾਲਕ ਹੈ, who fills me throughout, ਜਿਹੜਾ ਮੇਰੇ ਅੰਦਰ ਸੱਚ ਬਣ ਕੇ ਵਰਤ ਰਿਹਾ ਹਰ ਵੇਲੇ। ਮੈਂ ਇਹਦੀ ਪਛਾਣ ਕਰਨੀ ਹੈ। rather than looking for the approval of the people from outside, I should realize that that Satnam within me, the eternal one, lives throughout us, inside out, one who's everywhere, within me and outside too, har jagah। जिस तू देह तिस मिले सच, तां तिनी सच कमाया। ਹੁਣ ਜਿਹੜਾ ਉਹ ਪ੍ਰਮਾਤਮਾ ਓੰਕਾਰ ਸਾਡੇ ਅੰਦਰ ਹੈ, the creator ਓੰਕਾਰ who lives within us, which Guru Nanak Sahib terms as Satnam, the eternal one, it provides us with that divine guidance, the wisdom from within. Such here is the virtue of eternity, permanence, stability. तो ਉਦੋਂ ਤੱਕ stability ਨਹੀਂ ਹੈ ਜਦੋਂ ਤੱਕ we are running outwards, ਜਦੋਂ ਤੱਕ ਅਸੀਂ ਬਾਹਰ ਭੱਜ ਰਹੇ, ਜਿੱਦਾਂ ਪਹਿਲੇ ਸ਼ਲੋਕ 'ਚ ਵੀ ਆਇਆ ਸੀ, ਪੁਰਖਾਂ ਬਿਰਖਾਂ ਤੀਰਥਾਂ ਤੱਟਾਂ ਮੇਘਾਂ ਖੇਤਾਂ। So what we were doing, we were running outside, trying to find the end of the world. Then we are trying to indulge ourselves in all those kind of acts to get the approval from the outer world. But Guru Nanak Sahib is talking about something which has to happen within you, because that outer run cannot give you that inner stability, ਅੰਦਰਲਾ ਬੈਲੈਂਸ ਨਹੀਂ ਦਿੰਦਾ। ਤੋ ਅੰਦਰਲਾ ਬੈਲੈਂਸ ਜਿਹੜਾ, ਅੰਦਰ ਦੀ ਸ਼ਾਂਤੀ ਉਦੋਂ ਹੈ ਜਦੋਂ ਅਸੀਂ ਉਸ ਸੱਚੇ ਨਾਲ ਜੁੜਦੇ ਜਿਹੜਾ ਸਾਡੇ ਅੰਦਰ ਹੈ। ਤੋ ਉਹ ਸੱਚਾ ਸਾਹਿਬ ਸਾਡੇ ਅੰਦਰ ਬਾਹਰ ਇੱਕ ਰਸ ਹੈ, ਉਹਦੇ ਨਾਲ ਜੁੜਨ ਦੇ ਨਾਲ ਅੰਦਰ ਸਟੈਬਿਲਿਟੀ, ਸੱਚ, ਵਰਚੂ ਆਫ ਇਟਰਨਿਟੀ, ਸੱਚ ਉਦੋਂ ਸਾਡੇ ਅੰਦਰ ਹੈ। ਸੱਚ ਝੂਠ ਵਾਲਾ ਨਹੀਂ, ਸੱਚ ਮਤਲਬ ਜਿਹੜਾ ਅਟੱਲ ਹੈ, ਉਹ ਅਟੱਲਤਾ ਸਾਡੇ ਅੰਦਰ ਆਉਂਦੀ ਹੈ। ਨਹੀਂ ਤੇ ਆਵਣ ਜਾਣ ਲੱਗਿਆ ਰਹਿੰਦਾ। ਆਵਣ ਜਾਣ ਕਿਸੇ ਨੇ ਸ਼ਾਬਾਸ਼ੀ ਦਿੱਤੀ ਤੇ ਖੁਸ਼, ਕਿਸੇ ਨੇ ਨਹੀਂ ਦਿੱਤੀ ਜਾਂ ਕ੍ਰਿਟੀਸਾਈਜ਼ ਕਰ ਦਿੱਤਾ ਤਾਂ ਦੁਖੀ। ਕੁਝ ਮਿਲ ਗਿਆ, when I get something I'm happy, if I get an award or recognition I'm elated, but if no one recognizes me or no one, ਅੱਜ ਕੱਲ ਫੇਸਬੁੱਕ ਦਾ ਜ਼ਮਾਨਾ, ਕਿਸੇ ਨੇ ਲਾਈਕ ਕੀਤਾ ਕਿ ਨਹੀਂ ਕੀਤਾ, ਕਿਸੇ ਨੇ ਕਮੈਂਟ ਕੀਤਾ ਕਿ ਨਹੀਂ ਕੀਤਾ, so all this is outer approval। ਉਹਦੇ ਨਾਲ ਬੈਲੈਂਸ ਨਹੀਂ ਬਣਦਾ, ਉਹਦੇ ਨਾਲ ਕਦੀ ਅੰਦਰ ਸਟੈਬਿਲਿਟੀ ਨਹੀਂ ਆਉਂਦੀ, ਕਦੀ ਸੱਚੀ ਖੁਸ਼ੀ ਆਉਂਦੀ ਹੋਈ ਨਹੀਂ, ਸ਼ਾਂਤੀ ਆਉਂਦੀ ਨਹੀਂ। ਪਰ ਜਦੋਂ ਸੱਚ ਨੂੰ ਸਮਝਿਆ, ਅੰਦਰ ਸੱਚ ਨੂੰ ਜਾਣ ਲਿਆ, ਫਿਰ ਅੰਦਰ ਸਟੈਬਿਲਿਟੀ ਆਈ। ਸਤਨਾਮ ਇੱਕ ਇਹੋ ਜਿਹੀ ਵਰਚੂ ਹੈ ਜਿਹਨੂੰ ਮੈਂ ਆਪਣੇ ਅੰਦਰ ਜਦੋਂ ਐਬਜ਼ੌਰਬ ਕਰਦਾ, when we realize that Satnam,
ਸਤ ਇਜ਼ ਸਟੈਬਿਲਿਟੀ। ਉਹ ਸਟੈਬਿਲਿਟੀ ਸਾਡੇ ਅੰਦਰ ਆ ਜਾਵੇ, ਉਹ ਇਕੁਇਲਿਬ੍ਰੀਅਮ ਬਣ ਜਾਏ, ਇੱਕ ਬੈਲੈਂਸ ਬਣ ਜਾਏ ਕਿ ਫਿਰ ਜੋ ਮਰਜ਼ੀ ਬਾਹਰੋਂ ਹੋਵੇ, ਅੰਦਰ ਇੱਕ ਆਨੰਦ ਬਣਿਆ। ਆਨੰਦ ਭਇਆ ਮੇਰੀ ਮਾਏ, ਸਤ ਗੁਰੂ ਮੈਂ ਪਾਇਆ। ਆਨੰਦ ਇਜ਼ ਦੈਟ ਇਟਰਨਲ ਬਲਿਸ, ਸਦਾ ਰਹਿਣ ਵਾਲੀ ਖੁਸ਼ੀ, 2-4 ਮਿੰਟ ਵਾਲੀ ਨਹੀਂ ਕਿ ਹੁਣੇ ਕਿਸੇ ਨੇ ਕੋਈ ਚੀਜ਼ ਮਿਲੀ ਤੇ ਖੁਸ਼, ਜਦੋਂ ਨਹੀਂ ਮਿਲੀ ਤੇ ਦੁਖੀ। ਸੋ ਅੰਦਰ ਉਹ ਸੱਚ ਦੀ ਜਿਹੜੀ ਵਰਚੂ ਹੈ, ਸਟੈਬਿਲਿਟੀ ਜਿਹੜੀ ਹੈ, ਪਰਮਾਨੈਂਸ ਹੈ, ਕਮਾਇਆ, ਅਸੀਂ ਉਹਨੂੰ ਕਮਾ ਲੈਂਦੇ ਹਾਂ। ਕਿੱਦਾਂ? You provide with the divine guidance, that eternal Vaheguru, that Satnam within us, it always provides us with that divine guidance। ਉਹ ਸਾਰਿਆਂ ਨੂੰ ਦਿੰਦਾ, ਹੁਕਮ ਹੈ ਅੰਦਰ ਸਭ, ਉਹ ਸਾਰਾ ਅੰਦਰੋਂ ਹੁਕਮ ਦੇ ਰਿਹਾ ਹੈ, ਦੱਸ ਰਿਹਾ ਹੈ। ਜਦੋਂ ਅਸੀਂ ਉਹਨੂੰ ਲੈ ਲੈਂਦੇ ਹਾਂ, ਜਿਸ ਤੂੰ ਦੇਹੇ ਤਿਸ ਮਿਲੈ ਸੱਚ, ਜਿਹੜਾ ਬੰਦਾ ਉਹਨੂੰ ਲੈ ਲੈਂਦਾ ਹੈ, ਉਸ ਐਡਵਾਈਸ ਨੂੰ, ਉਸ ਵਿਜ਼ਡਮ ਨੂੰ ਲੈ ਲੈਂਦਾ ਹੈ ਐਂਡ ਐਕਸਰਸਾਈਜ਼ਡ ਅਪਨ, ਤੇ ਸੱਚ ਨੂੰ ਕਮਾਉਂਦਾ ਹੈ, ਉਹਨੂੰ ਉਹ ਸੱਚ ਮਿਲ ਜਾਂਦਾ ਹੈ। ਅਪਨ ਲੀਵਸ ਦ ਵਰਚੂ ਆਫ ਇਟਰਨਿਟੀ ਵਿਦਿਨ। ਜੋ ਪ੍ਰਮਾਤਮਾ ਅੰਦਰੋਂ ਦੇ ਰਿਹਾ ਹੈ, ਜਿਸ ਤੂੰ ਦੇਹ, ਜੋ ਤੂੰ ਦੇ ਰਿਹਾ ਹੈ, ਤਿਸ ਮਿਲੇ ਸੱਚ, ਉਹਨੂੰ ਅੰਦਰ ਉਹ ਸੱਚਾਈ, ਉਹ ਸਟੈਬਿਲਿਟੀ, ਉਹ ਇਟਰਨਿਟੀ ਵਾਲੀ ਵਰਚੂ ਜਿਹੜੀ ਆ ਉਹ ਮਿਲ ਜਾਂਦੀ ਹੈ। ਤਾਂ ਤਿਨੀ ਸੱਚ ਕਮਾਇਆ। ਕਦੋਂ ਮਿਲਦੀ ਹੈ? when one exercises that divine wisdom provided by that Ikko Onkar, that Satnam from within. As soon as we submit ourselves to that inner divine, that voice of conscience, that voice of Vaheguru, the voice of Ikko Onkar who is within us, ਜਿਹੜਾ ਦੇ ਰਿਹਾ ਆ, ਦੇਂਦਾ ਦੇ, ਲੈਂਦੇ ਥੱਕ ਪਾਏ। as soon as we receive it, ਲੈ ਲੈਂਦੇ ਅਸੀਂ ਉਸ ਗਾਈਡੈਂਸ ਨੂੰ, ਮੰਨ ਲੈਂਦੇ ਹਾਂ, ਤੇ ਮੰਨੇ ਕੀ ਗੱਤ ਕਹੀ ਨਾ ਜਾਏ। ਫਿਰ ਉਹ ਕਹਿਣ ਤੋਂ ਬਾਅਦ ਫਿਰ ਇਨਕੰਪ੍ਰੀਹੈਂਸਿਬਲ ਇਹੋ ਜਿਹੀ ਅੰਦਰ ਅਚੀਵਮੈਂਟ ਮਿਲ ਜਾਂਦੀ ਹੈ, ਤੇ ਉਹ ਅਚੀਵਮੈਂਟ ਹੈ ਦਾ ਵਰਚੂ ਆਫ ਇਟਰਨਿਟੀ, ਸਟੈਬਿਲਿਟੀ ਵਿਦਿਨ ਅਸ। ਅਗਲੀ ਪੰਕਤੀ ਦੇਖੋ, ਸਤਗੁਰ ਮਿਲਿਆ ਸੱਚ ਪਾਇਆ, ਜਿਨ ਕੈ ਹਿਰਦੈ ਸੱਚ ਵਸਾਇਆ। ਸਤਗੁਰ, ਸੱਚਾ ਗਿਆਨ, ਦਾ ਟਰੂ ਵਿਜ਼ਡਮ, ਉਹ ਕਿੱਥੋਂ ਆ ਰਿਹਾ? ਅੰਦਰੋਂ ਆ ਰਿਹਾ। ਉਸ ਇੱਕ ਓੰਕਾਰ, ਉਸ ਸਤਨਾਮ ਕੋਲ, ਜਿਹੜਾ ਹਮੇਸ਼ਾ ਹੀ ਸਤ ਹੈ, ਉਹਨੇ ਹੀ ਸੱਤ ਵਾਲਾ ਗਿਆਨ, ਵਿਜ਼ਡਮ ਸਾਨੂੰ ਦਿੱਤਾ। ਗੁਰੂ ਦਾ ਗਿਆਨ ਜੋ ਅਸੀਂ ਪੜ੍ਹਦੇ ਹਾਂ ਗੁਰਬਾਣੀ ਵਿੱਚੋਂ, ਇਟ ਹੈਲਪਸ ਅਸ ਟੂ ਰੈਕਗਨਾਈਜ਼ ਐਂਡ ਰੀਅਲਾਈਜ਼ ਐਂਡ ਅਵੇਕਨ ਦਾ ਟਰੂ ਗੁਰੂ ਫਰੋਮ ਵਿਦਿਨ। ਗੁਰੂ ਦੇ ਗਿਆਨ ਦੇ ਨਾਲ ਅਸੀਂ ਸਤਿਗੁਰੂ ਨੂੰ ਮਿਲਦੇ ਹਾਂ, ਜਿਹੜਾ ਸਾਡੇ ਅੰਦਰ ਹੈ। ਸੋ ਸਤਿਗੁਰ, ਡਿਵਾਈਨ ਵਿਜ਼ਡਮ ਮਿਲਿਆ, ਉਹਨੂੰ ਇੰਟਰਨਲਾਈਜ਼ ਕੀਤਾ। ਜਦੋਂ ਅਸੀਂ ਉਹਨੂੰ ਮਿਲ ਗਏ, ਮਿਲਣਾ ਇਜ਼ ਨਾਟ ਜਸਟ ਲਾਈਕ ਕਿ ਅਸੀਂ ਜਾ ਕੇ ਕਿਸੇ ਨੂੰ ਮੱਥਾ ਟੇਕ ਆਏ ਹਾਂ, ਉਹ ਮਿਲਣਾ ਨਹੀਂ ਹੁੰਦਾ। ਮਿਲਣਾ ਹੁੰਦਾ ਕਿਸੇ ਦੀ ਗੱਲ ਨੂੰ ਸੁਣਨਾ, ਮੰਨਣਾ, ਉਹਨੂੰ ਆਪਣੇ ਜੀਵਨ ਵਿੱਚ ਅਮਲ ਵਿੱਚ ਲਿਆਉਣਾ, ਇੰਟਰਨਲਾਈਜ਼ ਕਰਨਾ। whosoever contemplates on the eternal one, ਜਿਹਨੇ ਇੰਟਰਨਲਾਈਜ਼ ਕਰ ਲਿਆ ਉਸ ਸਤਨਾਮ ਨੂੰ, ਉਹਦੇ ਸੱਚੇ ਗਿਆਨ ਨੂੰ, obtains eternity, inner stability, ਹਿਰਦੇ ਸੱਚ ਵਸਾਇਆ, ਉਹਦੇ ਹਿਰਦੇ ਦੇ ਅੰਦਰ ਸੱਚ, ਟਿਕਾਓ ਆ ਗਿਆ, ਸਟੈਬਿਲਿਟੀ ਆ ਗਈ, ਇਟਰਨਿਟੀ, ਸਤਨਾਮ ਵਾਲੀ ਅਵਸਥਾ ਹੋ ਗਈ ਉੱਥੇ। by internalizing the true wisdom, ਜਦੋਂ ਉਸ ਸੱਚੇ ਗਿਆਨ ਸਤਿਗੁਰੂ ਨੂੰ ਇੰਟਰਨਲਾਈਜ਼ ਕਰ ਲਿਆ, ਸੱਚ ਅੰਦਰ ਟਿਕਾਓ ਆ ਗਿਆ, ਜਿਨ ਕਾ ਹਿਰਦੇ, ਜਦੋਂ ਆਪਣੇ ਹਿਰਦੇ ਦੇ ਅੰਦਰ ਵਸਦੇ ਹੋਏ ਉਸ ਸੱਚ ਨੂੰ ਪ੍ਰਾਪਤ ਕੀਤਾ। ਅਗਲੀ ਪੰਕਤੀ ਦੇਖੋ, ਮੂਰਖ ਸੱਚ ਨਾ ਜਾਣਦੀ, ਮਨ ਮੁਖੀ ਜਨਮ ਗਵਾਇਆ। ਮਨ ਦੇ ਮਗਰ ਲੱਗਾ ਹੋਇਆ ਮੂਰਖ, ਮੂਰਖਤਾਵਾਂ ਵਿੱਚ ਪਿਆ ਹੋਇਆ, ਮੂਰਖ ਹੋ ਗਿਆ, ਫੂਲ। ਸੱਚ, ਉਹ ਪ੍ਰਮਾਤਮਾ, ਇੱਕ ਓੰਕਾਰ, the eternal one, the virtue of that eternity, ਉਹਨੂੰ ਪਤਾ ਹੀ ਨਹੀਂ ਮੂਰਖ ਨੂੰ ਕਿ ਮੈਨੂੰ ਇਹ ਵੀ ਚਾਹੀਦੀ ਹੈ। in our foolishness, what we are requiring, what we want from our life is outer approval, ਕਿ ਬਾਹਰੋਂ ਲੋਕ ਕਹਿਣ, ਜੈ ਜੈਕਾਰ ਕਰਨ ਕਿ ਬਹੁਤ ਵਧੀਆ, ਬਹੁਤ ਵਧੀਆ। ਅਸੀਂ ਸੱਚ ਨੂੰ ਜਾਣੇ ਹੀ ਨਹੀਂ ਕਿ ਸੱਚ ਉਹ ਹੈ ਜਿਹੜਾ ਅੰਦਰ ਮਿਲਣਾ ਸੀ, that eternity, that balance, that stability, that peace, ਜਿਹੜਾ ਅੰਦਰ ਚਾਹੀਦਾ ਸੀ, ਅਸੀਂ ਉਹਨੂੰ ਜਾਣੇ ਹੀ ਨਹੀਂ। we never recognize the virtue of that stability. We never recognize the virtue of that peace within. Although we talk a lot about peace of mind, but we never recognize, ਅਸੀਂ ਉਹਨੂੰ ਮੰਨੇ ਹੀ ਨਹੀਂ, ਜਾਣੇ ਹੀ ਨਹੀਂ ਹੋਇਆ, realize ਹੀ ਨਹੀਂ ਕੀਤਾ, ਤੇ ਫਿਰ ਮਨ ਦੇ ਮਗਰ ਲੱਗੇ ਹਾਂ। ਮਨਮੁਖੀ ਜਨਮ ਗਵਾਇਆ। We waste our life following our corrupt mind, because our mind says, if people approve me, then it's okay, then it's good. See here, in my foolishness, I don't realize the guidance of the Lord within. ਨਾ ਤਾਂ ਮੈਂ ਉਸ ਸੱਚ ਨੂੰ ਜਾਣਦਾ ਜੋ ਮੇਰੇ ਅੰਦਰੋਂ ਪ੍ਰਮਾਤਮਾ ਦੇ ਰਿਹਾ ਹੈ, ਜੋ ਉਹ ਸਤਿਗੁਰ ਸੱਚਾ ਗਿਆਨ ਅੰਦਰੋਂ ਦੇ ਰਿਹਾ ਹੈ, ਨਾ ਤਾਂ ਉਹਨੂੰ ਜਾਣਦਾ, ਉਹਨੂੰ ਰੀਅਲਾਈਜ਼ ਕਰਦਾ, ਨਾ ਹੀ ਉਸ ਅਵਸਥਾ ਨੂੰ, ਸਟੇਟ ਆਫ ਮਾਈਂਡ ਨੂੰ ਰੀਅਲਾਈਜ਼ ਕਰ ਪਾਉਣਾ ਜਿੱਥੇ ਸਟੈਬਿਲਿਟੀ ਆਉਣੀ ਹੈ।
ਉਹਨੂੰ ਨਹੀਂ ਦੇਖਦੇ, ਉਹਦੇ ਵੱਲ ਜਾਂਦੇ ਹੀ ਨਹੀਂ, ਐਂਡ ਵੇਸਟ ਅਵਰ ਲਾਈਫ ਫੋਲੋਇੰਗ ਅਵਰ ਕਰਪਟ ਮਾਈਂਡ, ਮਨ ਦੇ ਮਗਰ ਲੱਗ ਕੇ, ਮਨ ਮੁਖੀ, ਮਨ ਦੇ ਵੱਲ ਮੁਖ ਕਰਕੇ ਵੀ ਵੇਸਟ ਅਵਰ ਲਾਈਫ। ਐਂਡ ਲਾਸਟ ਲਾਈਨ ਆਫ ਦਿਸ ਪੌੜੀ ਇਜ਼ ਵਿਚ ਦੁਨੀਆ ਕਾਹੇ ਆਇਆ। ਦਿਸ ਇਜ਼ ਅ ਰਿਟੋਰਿਕ ਕੁਐਸਚਨ। ਦੁਨੀਆ ਹੋ ਗਈ ਵਰਲਡ, ਜ਼ਿੰਦਗੀ, ਲਾਈਫ, ਸੰਸਾਰ, ਜ਼ਿੰਦਗੀ ਸਾਡੀ, ਜਿੱਥੇ ਅਸੀਂ ਜਿੰਦਾ ਆ ਉੱਥੇ ਸਾਡੀ ਲਾਈਫ ਹੈ। ਕਾਹੇ ਆਇਆ, ਵਾਈ ਡੂ ਵੀ ਕਮ ਇਨ ਟੂ ਦਿਸ ਵਰਲਡ, ਰਿਟੋਰਿਕਲ ਕੁਐਸਚਨ। in our ignorance, ਆਪਣੀ ਅਗਿਆਨਤਾ ਵਿੱਚ, ਅਗਿਆਨਤਾ ਇਹ ਹੈ, ignorant, we are ignorant towards that such, that divine voice of guidance, divine voice of conscience, that hukum from within, that ਓਂਕਾਰ, ਉਹ ਸਤਿਗੁਰ, ਉਹ ਜਿਹੜਾ ਵੱਡਾ ਗੁਰੂ ਅੰਦਰ ਬੈਠਾ ਹੈ, ਨਾ ਉਹਨੂੰ ਰਿਕਗਨਾਈਜ਼ ਕੀਤਾ, ਨਾ ਉਸ ਸੱਚ, ਉਸ ਸਟੇਬਿਲਿਟੀ ਵਾਲੀ ਸਟੇਟ ਆਫ ਮਾਈਂਡ ਨੂੰ ਰਿਕਗਨਾਈਜ਼ ਕੀਤਾ ਕਿ ਇਹ ਵੀ ਚਾਹੀਦੀ ਹੈ ਮੈਨੂੰ, and more engrossed in outer approval and outer acts of getting approved from people outside, jo tak udhar rahe, that in that sheer ignorance we waste our life in this world। तो ਅਸੀਂ ਆਪਣੀ ਲਾਈਫ ਨੂੰ ਵੇਸਟ ਕਰ ਜਾਂਦੇ ਆ, ਬਰਬਾਦ ਕਰ ਜਾਂਦੇ ਆ, ਇਹਦਾ ਕੋਈ ਲਾਹਾ ਨਹੀਂ ਲੈ ਪਾਉਂਦੇ ਆਪਣੀ ਜ਼ਿੰਦਗੀ ਦਾ। तो ਇਸ ਜੀਵਨ ਦੇ ਵਿੱਚ ਸੱਚ, ਸੱਚ ਹੈ ਸਤਨਾਮ ਵਾਲਾ ਸੱਤ, ਜਿਹੜਾ ਅੰਦਰ ਟਿਕਾਊ ਹੈ, ਜਿਹੜਾ ਸਦਾ ਹੈ। तो एकड़ा सदा रहना, ये असी सीखना है। पुरखा बिरखा तीर्थां तट्टां मेघां खेतां दीपां लूआं मंडलां, उस श्लोक में सतगुरु ने सानूं दस्सिया कि बाहर जिहड़ा है वो अनंत है। Rather than indulging all those calculations, come towards that inner divine to get the inner stability। In the second श्लोक Guru Nanak talked about, पहले श्लोक दस्सिया कि जिन्नी बाहरली दुनिया है इहदा अंत नहीं है, तुसीं अपने अंदर आओ, जो ब्रह्मंडे सोई पिंडे, जो खोजे सो पाए, अपने अंदर खोजो उस परमात्मा ਨੂੰ ਜੋ ਤੁਹਾਡੇ ਅੰਦਰ ਹੈ, ਉਹਨੂੰ ਸਬਮਿਟ ਹੋ ਜਾਓ ਉਸ ਹੁਕਮ ਨੂੰ, ਤੇ ਅੰਦਰ ਸ਼ਾਂਤੀ ਹੈ। ਦੂਜੇ ਸ਼ਲੋਕ ਸਾਨੂੰ ਦੱਸਿਆ ਕਿ ਬਹੁਤ ਸਾਰੀਆਂ ਲੱਖਾਂ ਹੀ ਮਾਨਤਾਵਾਂ ਸਾਡੀਆਂ ਐਸੀਆਂ ਨੇ ਜਿੱਥੇ ਅਸੀਂ ਸੋਚਦੇ ਕਿ ਤੀਰਥਾਂ ਤੇ ਜਾਣਾ ਔਰ ਬਹੁਤ ਸਾਰੇ ਤਪੱਸਿਆ ਕਰਨੀ, ਜਾਂ ਜੰਗ ਵਿੱਚ ਜੂਝ ਕੇ ਸ਼ਹੀਦ ਹੋਣਾ, ਜਾਂ ਪੜ੍ਹੀਏ ਪਾਠ ਪੁਰਾਣ, ਜਾਂ ਪਾਠ ਕਰਕੇ ਜਾਂ ਪੁਰਾਣਾ ਗ੍ਰੰਥਾਂ ਨੂੰ ਪੜ੍ਹ ਕੇ ਮੁਕਤੀ ਹੈ। ਪਰ ਉਹ 'ਚ ਵੀ ਸਤਿਗੁਰੂ ਨੇ ਦੱਸਿਆ ਕਿ ਇਹ ਸਭ ਕੁਝ ਵੀ ਅਸੀਂ ਸਿਰਫ ਇਸ ਕਰਕੇ ਕਰ ਰਹੇ ਕਿ ਦੁਨੀਆ ਦੇਖੇ। The people should see what am I doing, मैं नेक हाँ, मैं चंगा हाँ, I'm doing good things, I'm doing acts of charity and kindness, but rather than focusing on getting the approval of the world, turn towards the inner divine, that Satnam, who's always within you, guiding you, ਜਿਹੜਾ ਅੰਦਰ ਪਰਮਾਤਮਾ ਬੈਠਾ ਹਮੇਸ਼ਾ ਸਾਨੂੰ ਗਿਆਨ ਦੇ ਰਿਹਾ, ਸਮਝ ਦੇ ਰਿਹਾ, ਉਹਦੇ ਵੱਲ ਮੁੜਾਂਗੇ ਤਾਂ ਅੰਦਰ ਸੱਚ ਆਏਗਾ। ਸੱਚ here is inner stability, ਅੰਦਰ stability ਆਏਗੀ during all those changing outer circumstances, ਜਿਹੜੇ ਬਾਹਰ ਹਮੇਸ਼ਾ ever changing ਨੇ, ਕਦੀ ਵੀ ਇੱਕ ਰਸ ਰਹਿਣ ਵਾਲੇ ਨਹੀਂ, temporary ਨੇ। ਉਹਨਾਂ ਸਾਰੇ ਹੀ ups and downs, joys and pleasures, pain and pleasures, ਉਹ ਸਾਰੇ ਸੁੱਖ ਦੁੱਖ ਦੇ ਵਿੱਚ ਵੀ ਅੰਦਰ ਸੱਚ ਬਣਿਆ ਰਹੇ, ਫਿਰ ਅਸੀਂ ਸੁਖੀ ਰਹਿ ਸਕਦੇ ਹਾਂ। ਨਹੀਂ ਤਾਂ ਵਿੱਚ ਦੁਨੀਆ ਕਾਹੇ ਆਇਆ, ਨਹੀਂ ਤੇ ਆਉਣਾ ਜਾਣਾ ਲੱਗਾ ਰਹਿੰਦਾ, ਕਦੀ ਖੁਸ਼ੀ ਕਦੀ ਗਮ, ਅੰਦਰੋਂ ਵੀ ਅਸੀਂ ਸਫਰ ਹੁੰਦੇ ਰਹਿੰਦੇ ਹਾਂ। ਕਈ ਵਾਰ ਸਭ ਕੁਝ ਹੁੰਦੇ ਹੋਏ ਵੀ we are not satisfied, we have everything but we still feel disappointed and we still feel sad just because we have not attained that sat। ਉਦੋਂ ਤੱਕ ਅਸੀਂ ਸਭ ਕੁਝ ਹੁੰਦੇ ਹੋਇਆਂ ਵੀ ਦੁਖੀ ਹੁੰਦੇ ਹਾਂ, ਜਦੋਂ ਤੱਕ ਅੰਦਰ ਚੈਨ ਨਹੀਂ, ਅੰਦਰ ਸਤਨਾਮ ਨਹੀਂ, ਅੰਦਰ ਸੱਚ ਨਹੀਂ। ਸੋ ਗੁਰੂ ਕਿਰਪਾ ਕਰੇ, we shall turn towards that ਇੱਕ ਓਂਕਾਰ within us, we shall submit to that ਸਤਿਗੁਰ ਦਾ ਸੱਚਾ ਗਿਆਨ ਜਿਹੜਾ ਸਾਡੇ ਅੰਦਰ ਹੈ ਪ੍ਰਮਾਤਮਾ ਦਾ, ਉਹਨੂੰ ਸਬਮਿਟ ਹੋ ਕੇ, ਉਸ ਹੁਕਮ ਨੂੰ ਸਮਰਪਿਤ ਹੋ ਕੇ ਜੀਏ, ਤੇ ਫਿਰ ਸਾਡਾ ਇੱਥੇ ਆਉਣਾ, ਸਾਡੀ ਲਾਈਫ ਜਿਹੜੀ ਉਹ ਪਰਪਸਫੁਲ ਹੋ ਜਾਂਦੀ ਹੈ। ਐਵਰੀ ਮੋਮੈਂਟ ਜਿਹੜਾ ਹੈ ਉਹ ਸੋਹਣਾ ਹੋ ਜਾਂਦਾ ਹੈ। ਸੋ ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਹੀ ਆਸਾ ਦੀ ਵਾਰ ਦੀ ਵਿਚਾਰ ਨਾਲ ਜੁੜਦੇ ਰਹੀਏ ਜੀ। ਭੁੱਲ ਚੁੱਕ ਦੀ ਖਿਮਾ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।